ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰੇ ਦੋਸਤਾਂ ਦੇ? ਠੀਕ ਠਾਕ ਹੋ? ਇੱਥੇ ਜਿਹੜੀ ਪ੍ਰੋਬਲਮ ਆ ਰਹੀ ਸੀ, 2 ਘੰਟੇ ਵਿੱਚ 2000 ਲੀਟਰ ਦੀ ਟੈਂਕੀ ਖਾਲੀ ਹੋ ਜਾਂਦੀ ਸੀ। ਮੰਨ ਲਓ ਜੁਆਇੰਟ ਹੀ ਇੱਕ ਟੁੱਟਿਆ ਹੋਇਆ ਸੀ, ਬਹੁਤ ਜਲਦੀ ਟੈਂਕੀ ਖਾਲੀ ਹੋ ਰਹੀ ਸੀ। ਅਤੇ ਆਪਣੀ ਸਰਵਿਸ ਆਲ ਪੰਜਾਬ ਹੈ, ਠੀਕ ਹੈ ਜੀ। ਇਹ ਹਰਿਆਣੇ ਦੇ ਵਿੱਚ ਸੀ, ਪਿੰਡ ਦਾ ਨਾਮ ਸੀਗਾ ਰੋੜੀ, ਹਰਿਆਣੇ ਦੇ ਵਿੱਚ ਸੀਗਾ, ਹਰਿਆਣਾ ਜ਼ਿਲ੍ਹਾ ਪੈਂਦਾ ਇਹਨੂੰ। ਅਤੇ ਵੀਡੀਓ ਨੂੰ ਸਾਂਝੀ ਜ਼ਰੂਰ ਕਰ ਦਿਓ। ਅਤੇ ਆਪਣਾ ਨੰਬਰ ਸਕਰੀਨ 'ਤੇ ਚੱਲ ਰਿਹਾ, ਜੇ ਤੁਹਾਨੂੰ ਵੀ ਇੱਦਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਸਾਨੂੰ ਕਾਲ ਕਰ ਸਕਦੇ ਆ ਅਤੇ ਆਪਾਂ ਜਲਦ ਤੋਂ ਜਲਦ ਤੁਹਾਡੀ ਪ੍ਰੋਬਲਮ ਨੂੰ ਹੱਲ ਕਰਾਂਗੇ। ਧੰਨਵਾਦ ਜੀ, ਸ਼ੇਅਰ ਕਰਿਓ ਵੀਡੀਓ ਨੂੰ।